ताज कड़कनाथ एग्रो फार्म। हाँ जी दोस्तों, चंगी तरह देख लो तुसी आह बोर्ड नू। यह भीखी तो मानसा वाली सड़क ते जदों आपां भीखी तो मानसा नू जाने आ, ओ जिहड़ी बस आ रही है वह मानसा तो आ रही है भीखी वल नू। यानी कि तुसी देख लो भी इधरों जदों आपां भीखी चों निकल के मानसा वल नू जाने आ तां कोटड़ा पिंड तो पहला खब्बे हाथ ताज कड़कनाथ एग्रो फार्म का बोर्ड लग्या हुआ। अते जेकर आपां आ रहे हैं मानसा तो जिहड़ा रस्ते दे विच कोटड़ा पिंड आउंदा है वह पिंड टप्पण सार सज्जे हाथ यह बोर्ड है जिथे बाई लवदीप है भीखी तो उन्हें यह आपदा कम कराया हुआ है ताज कड़कनाथ एग्रो फार्म, जिथे वह अलग अलग प्रकार के जिहड़े मुर्गियां दे बच्चे ते उन्हां दे अंडे सेल करते है। तो इत्थे आ के तुसी बाई होरां तों लै सकदे हो। सब तो वड्डी गल है भी यह होलसेल रेटां दे चीज़ दिंदे आ गे। सो मिलाउणा तुहानूं बाई नाल। हाँ जी दोस्तों, सारे वीरां नूं प्यार भरी सति श्री अकाल। मैं भीखी तो मानसा नूं जा रहा सी इस टाइम, तो राजनाम एक अपने बाई का फार्म देखिया जिथे कड़कनाथ वगैरह तो होर कई वरायटियां ने, है ना। उन्हां दा बाई कम कर रहा होलसेल ते। ते होलसेल दा कम की मतलब हुंदा भी जिहड़े भी कोई साडे किसान भरा ये कम शुरू करना चाहुंदे ने भी जिवें कड़कनाथ दी मीट दे विच ते इहदे अंडियां दे विच अज कल बहुत ज़्यादा मंग वधी पई है। सो उह बाई भी जे किसी ने कोई कम करना चाहुंदा तां इह बाईआं नाल आ के कंटैक्ट कर सकदे हो ते इहनां तों सुझाव भी लै सकदे हो। मैं थोनू अंडे भी दिखाउणा, बाई ने दस्सिया कहिंदा इहनां दे अंडे भी पै गए। इधर ने बाई ते असे अंडे दे विच बैठ के देना बाई ने, हैं मतलब उस टाइप दे बाई होरां ने इहनां दी आदत बना रखी है भी इहदे विच बैठ के अंडे देना। चलो इस दूआ आपां बाई नाल गल्लबात करदे हां भी किस तरीके दा। हाँ जी दोस्तों, हुण आपां गल करांगे बाई नाल। पर अंदर आउण सार जिहड़ी मैनूं चीज़ सब तो वधिया लगी उह भी इन्हां ने आपदा जिहड़ा इह बोर्ड फलैक्स बना के लाए हुए ने, है ना, ते भी बहुत वधिया ढंग नाल दस्सिया हुआ उहदे विच भी इहदे विच किवें प्रोटीन हुंदी है, किवें इहदे विच जिहड़ी न्यूट्रीशन वैल्यू आ भी उह वध हुंदी हैगी। पहलां आ साडे वीर इंग्लिश वाले देख लो भी इहदे विच जिहड़ी फैट आ उह घट हुंदी है, हाईएसट प्रोटीन हुंदा है, लोएसट कोलेस्ट्रॉल हुंदा जिहड़ा आपां अज्ज कहिंदे वी आ साडा कोलेस्ट्रॉल वधदा, है ना, आपां चैक कराउणे हुंदे हैगे। न्यूट्रीशन बहुत हुंदे ने ते अमीनो एसिड बहुत हुंदा है। सो उदों वड्डी गल भी इहदे नाल बूस्ट यूअर अम्यून सिस्टम भी कड़कनाथ दे अंडियां दे चिकन नाल जिहड़ा अपना अम्यून सिस्टम आ उह स्ट्रोंग हुंदा है। जिवें असीं अज्ज कल की है जिहड़ा बलैलर मुर्गियां दा मीट खाई जांदे हैगे उहदे नालों बई इह ना 100 गुणा चंगे ने। ते अपनी पंजाब एग्रीकल्चर यूनीवर्सिटी ने भी ते होर भी जिहड़े कोई होणगे उहनां वल्लों इहदे बारे बहुत वधिया इहनूं रिकमेंड कीता जांदा भी तुसीं इह चीज़ नूं वरतो। तो यह जिहड़ा कि मनुखी शरीर दे लई है बहुत ही ज़्यादा वधिया है। तो उस तो बाद इधर लेडी लई आ गई भी जिहड़ी कोई लेडीज प्रैगनेंट हुंदी है भी उहदे लई इहदा बहुत ज़्यादा बेनीफिट है। सो तुसीं मान लो भी जे आपां नूं इह सारियां चीज़ां आपां जाणदे होए भी आपां फिर भी दूजे चिकन वल जावांगे जिहड़ा आपां नूं पता नहीं हैगा भी कित्थों आया जां किवें तैयार होया जां किस तरीके नाल, है ना। सो फिर अपने लई अपने आप दे विच यार शर्म वाली गल आ गई। इधर आपां मैं अच्छा गर्मियां च एक मिनट कर दें गल बई थोड़े नाल ही करदे इधर बाई नाल आपां करदे। हाँ जी बई लवदी, पहलां तां सति श्री अकाल बई। सति श्री अकाल बई जी। ते बई तुसी बधाई दे पात्रों, है ना, मैं तां कहूंगा वी यार जिहड़े अपने किसान वीर नेगे जिमीदारां दे मुंडे ने, है ना, हाँ जी भी तुसी इह कम्मां कणी आ रहे हो भी आपदा किता चुणिया। जिवें कहिंदे ने भी बाला नहीं तां चाहे छोटे लैवल ते कर ले पर कम आपदा करो, है ना, भी मालक बन जाओ चाहे छोटे बन जाओ भी इह ना सोचो भी यार अपना कम पहले दिन तों ही करोड़ां ते होना चाहीदा। हाँ जी।
सो बई जिवें मैं तो पहला साडे वीरां नूं इंट्रोड्यूस कराता है ना, जिवें तुहाडे आ सारे फ्लैक्सां वगैरह लगियां वीआं ने ते तुसीं थोड़ी सानूं आपदे बारे जानकारी भी दिओ। हाँ जी, सब तो पहला बई जी पहला सत श्री अकाल साडे कोल पंजाब पैदावार चैनल पहुंचण वालियां नूं। तो बई जी असीं दस रहे सी जिहड़ा बिजनेस स्टार्ट करिया गा, स्टार्टिंग तो असीं कोई ऐ नहीं भी हाई लेवल से स्टार्ट करना, यह कोई भी अपना किसान वीर कम करना चाहता छोटे लेवल तो स्टार्ट कर सकता इन्हों। ठीक है जी। हाँ जी, तो मन के चलो भी जिमें अपन होंगे भी जो किसी ने छोटे लेवल तो किन्ने तक लाइए मानता भी किन्ने रुपये ना बंदा कम कार शुरू कर सकता। स्टार्टिंग बई जी 50,000 तो स्टार्ट कर लो। ठीक है, 50,000 रुपए का बच्चा पा के पहले पाल के बड़ा करके जो बेचने प्रॉफिट बहुत ज्यादा है। ठीक है, बीजनी जी आप कही बेनीफिट बीज जो आप नहीं कह सकते भी अपन लॉस पे जो आप इन्ना कहो कर लिया नहीं लॉस नहीं पैंता इस बट कोई 20-50,000 की कोई गल वी नहीं होंगी जे बंदे ने कम करना नीयत नाल। बिल्कुल बई गल तो है ना, जे आप देखिए भी यार एक पास मन के चलो जे आप वधिया मैस भी लेनी है वह भी 60-70,000 तो घट नहीं आती बई है ना, घट तो घट इन्ना रेट है तो भी वो मुकाबले जो ही 50,000 रुपया बंदा इधर इनवैसट करता है। बई जी जी तुम मझ वाली गल कर सुन लो हूँ आप मझ से 50,000 रुपया लाता। हाँ जी, बट बाई चांस कल आप जिन्हों भी गब कह दें जो खाली हो गई 50 का गया अपना 50,000 का आप बिजनेस स्टार्ट कर दो आप नहीं है भी लॉस पै जूगा। ठीक है, कोई चीज़ अपने सामने है। ठीक है, बट आप पीस तैयार करते हैं अज आप छोटे लेवल से लैके भी 50,000 रुपए का माल ले लिया स्टार्टिंग तो चिक्स लेके पाल लिया चिक्स की वैल्यू मतलब कि 60-65 रुपए का चिक्स आपको मिल जाता पर पीस। ठीक है, जोड़ा आप 1.5-2 महीने का करके पर डे के अकॉर्डिंग पैसे ने दे। ठीक है, 15 डे का करता 70 का लेता 100 का 150 का महीने का हो गया 200 का मतलब कि जो प्रोपरली तैयार होंगे ये 6 महीने च रेडी हो जाता। ठीक है, उदों 1,000 रुपये प्लस के अकॉर्डिंग बाई पीस जाता है। अच्छा, बाई पीस ही जाता, बाई पीस जाता कोई वेट नहीं होंगे मैक्सीमम वेट जोड़ा करता है 1.25 किलो तो 1 किलो किलो के 900 ग्राम रहे जे किलो हो जाए मैक्सीमम मतलब कि फ्रैशनैस 6 महीने च ओल्ड तो 1.5-2 के करीब ही हो जाता है जिम्मे 6 तो बाद ओल्ड कहना स्टार्ट हो जाता है फ्रैशनैस यदि स्टार्टिंग 6 मंथ की होंगी है जिदे मतलब कि 900 ग्राम के करीब बिच रहा है। ठीक है, तो बई मन के चलो भी कोई अपना वीर है ना जिवें तुसीं दस्सिया भी घट्टो घट 50,000 रुपया इनवैसट करके काम शुरू करता है। हाँ जी, तो ये मन के चलो जिवें कई थोड़े नैगेटिव पॉइंट होंगे जिवें आप कह दें भी कई बीमारियां लग जाए ने भी कई बार मान लो नवे बंदे नूं उहदा पता नहीं हुंदा तां भी उह की इहदा रख रखाव वास्ते की जरूरी है। भाई जी रख रखाव तो बिजनेस लाइन है, देखो बिजनेस लाइन च बहुत ज़्यादा कुछ आता है, मैं नहीं कहता भी मैं फार्म करता मैं भी कि जानकार है बट हूँ तुम किसी फार्मर कोई लैन जाने मेरे तो भी हाई लेवल के फार्मर है आप नहीं कहते भी वो माड़े ने। ठीक है, भी किसी को जाने बच्चा लैन जाने बट वो सूँ अज मेरे को लैन मेरा रेट पता करोगे तुम वो जाओगे वो सूँ ए होगा भी यार अपन घट के चीज़ दे रहे हैं तो क्यों दे रहे हैं बट ये 2 वैक्सीनियाँ वगैरह होंगे ने स्टार्टिंग इंजैक्शन लगते हैं वो नहीं करके देंगे जिदे कारण बच्चा हफ्ते के बीच मरना स्टार्ट हो जाता है। ठीक है, हाँ बस पब्लिक को इदा हो जाता भी यार वो अपन घट के रेट दे रहे हैं भी इन्ने का तुम इन्ना दे रहे हो वो कोई वैक्सीन नहीं हुई होंगी स्टार्टिंग 2 इंजैक्शन जिमें अपने लोग थोड़ा जहाँ सस्ते कहीं सस्ते भजते हैं मतलब क्वालिटी नहीं देखते क्वालिटी नहीं देखते फिर मतलब कि बाद बच्चे मोटोरिटी पैनी स्टार्ट हो जाती है फिर कहें बई यार इन्ने पीस लिया यार उतों इन्ने मर गए ए हो गए वो स्टार्टिंग जो गल् होंगे वो नहीं देखते नहीं देखते फिर वह कम हो जाता भी सस्ता रोवे बार बार महंगा रोवे महंगा रोवे एक बार। हाँ नहीं नहीं बिल्कुल बई तो एक बई मैं तो पहला दसती है ना वीडियो तुम भी जी थोड़ी लोकेशन है। हाँ जी, ये चंगी तरह दस दो माड़ा ये बई जी जे आप इधरों पटियाला साइड तो आने तो अपनी लोकेशन भीखी बजती आँदी है जे आप इधरों मानसा साइड तो आने तो पहला पिंड ख्याला कोरडा कोरडे के नाल ही अपना फार्म रह जाता है। ठीक है, मेन हाईवे है चंडीगढ़ हाईवे। ठीक है, हाँ जी, तो एक मोबाइल नंबर भी दस दो फिर आप माड़ी होर गल करते हैं। मोबाइल नंबर है मेरे 98-155-41-99 नाम मेरा लभदीप है जी 98-51-41-99 किस्म होगी तो बिना होर भी कोई होंगे जिम्मे बोर्ड से काफी कुछ लिखा पा है अंडे वगैरह हो गए ब्रीड अपने को मतलब सारी अवेलेबल होंगी है बट बुकिंग होंगी है बुकिंग सिस्टम होंगे बुकिंग का।
ਠੀਕ ਹੈ ਵੀ ਜਿੰਨਾ ਵੀ ਮਾਲ ਆਉਣਾ ਕੁਆਂਟੀਟੀ 'ਚ ਆਉਣਾ ਅੱਗੇ ਜਿਵੇਂ ਹੁਣ ਕਿਸੇ ਫਾਰਮ ਕਰਨਾ ਕਿਸੇ ਨੇ ਵੀ ਆਪਣੇ ਯਾਰ ਮਿੱਤਰ ਨੇ ਭਰਾ ਨੇ ਉਹ ਕੋਈ ਆਇਆ ਵੀ ਪੀਸ ਚਾਹੀਦਾ 200 ਪੀਸ ਲੈ ਗਿਆ 300 ਲੈ ਗਿਆ ਪਾਲਣਾ ਫਾਰਮਿੰਗ ਦਾ ਵੀ ਘਰੇ ਸਟਾਰਟ ਕਰਨਾ ਕਿਵੇਂ ਵੀ ਲਾ ਲਓ ਹਾਂਜੀ ਉਸ ਤਰ੍ਹਾਂ ਦਾ ਸਿਸਟਮ ਆ ਮਤਲਬ ਜਦੋਂ ਅੱਗੇ ਹੁਣ ਸੀਜ਼ਨ ਆਉਣਾ ਉਦੋਂ ਆਪਣੇ ਕੋਲ ਤੁਸੀਂ ਅੰਦਰ ਦੇਖਿਆ ਹੀ ਆ ਬੱਚਾ ਹਾਂਜੀ ਉਦੋਂ ਆਪਾਂ ਫਾਰਮ ਸਾਰਾ ਫੁੱਲ ਕਰ ਦੇਣਾ ਠੀਕ ਹੈ ਜੀ ਹੁਣ ਆਪਣੇ ਕੋਲ ਕੁਆਂਟੀਟੀ 'ਚ ਮਾਲ ਆਉਂਦਾ ਕੁਆਂਟੀਟੀ 'ਚ ਚਲਾ ਜਾਂਦਾ ਹੋਲਸੇਲ ਦਾ ਕੰਮ ਵੀ ਆਉਂਦਾ ਸਿਸਟਮ ਹੈ ਬਟ ਇਹ ਆਪਾਂ ਇੱਕ ਡੈਮੋ ਤੌਰ ਦੇ ਰੱਖੇ ਹੋਏ ਨੇ ਅਜੇ ਠੀਕ ਹੈ ਜਿਹੜਾ ਪ੍ਰੋਪਰਲੀ ਆਪਣਾ ਅੱਗੇ ਬਿਜ਼ਨਸ ਹੈ ਪ੍ਰੋਪਰਲੀ ਆਪਾਂ ਅਗਲੇ ਮੰਥ ਤੋਂ ਸਟਾਰਟਿੰਗ ਕਰ ਦੇਣਾ ਹੈ ਠੀਕ ਹੈ ਮਤਲਬ ਕਿ ਆਪਦਾ ਪਰਸਨਲੀ ਤੌਰ ਤੇ ਬੱਚਾ ਵਗੈਰਾ ਪਾਲਣਾ ਹੈ ਇਸੇ ਕਰਕੇ ਆਪਾਂ ਜਿਹੜੀ ਵੀਡੀਓ ਬਣਾਈ ਆ ਬਾਈ ਵੀ ਕਿਉਂ ਚੜ੍ਹਦੇ ਸਿਆਲ ਦੇ ਵਿੱਚ ਮੀਟ ਦੀ ਜਿਹੜੀ ਮੰਗ ਆ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ ਸਟਾਰਟ ਹੋ ਜਾਂਦੀ ਹੈ ਤੇ ਜਿਹੜੇ ਮੀਟ ਖਾਣ ਦੇ ਸ਼ੌਕੀਨ ਲੋਕ ਨੇ ਉਹ ਕੜਕਨਾਥ ਦੇ ਵੱਲ ਜ਼ਿਆਦਾ ਹੋ ਰਹੇ ਨੇ ਕਿਉਂ ਕੜਕਨਾਥ 'ਚ ਉਹਨਾਂ ਦਾ ਇੰਟਰਸਟ ਵੱਧ ਰਿਹਾ ਇਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਹਾਈ ਹੈਗੀ ਜਿਵੇਂ ਤੁਸੀਂ ਦੱਸਿਆਗਾ ਵੀ ਜੇ ਕਈ ਵਾਰ ਕਿਸੇ ਵੀਰ ਨੇ ਕੋਈ ਆਂਡੇ ਵਗੈਰਾ ਲੈ ਕੇ ਜਾਣੇ ਹੁਣ ਹਾਂਜੀ ਉਹ ਵੀ ਇੱਥੋਂ ਤੁਹਾਡੇ ਕੋਲੋਂ ਅਵੇਲੇਬਲ ਹੋ ਜਾਂਦੇ ਆ ਬਾਈ ਜੀ ਆਪਣੇ ਕੋਲ ਐਗ ਵੀ ਅਵੇਲੇਬਲ ਹੁੰਦਾ ਠੀਕ ਹੈ ਸਾਰਾ ਕੁਝ ਅਵੇਲੇਬਲ ਹੁੰਦਾ ਆਪਣੇ ਕੋਲ ਉਹ ਕੀ ਰੇਟ ਹੁੰਦਾ ਰੇਟ ਬਾਈ ਜੀ ਜਿਹੜਾ ਇਹਦਾ ਮੈਕਸੀਮਮ ਰੇਟ ਹੈ 40 ਰੁਪਏ ਪੀਸ ਹਾਂ ਬਾਈ ਲਵਦੀਪ ਇੱਕ ਨਾ ਮੇਰੇ ਮਨ 'ਚ ਆ ਗਈ ਗੱਲ ਵੀ ਜਿਹੜੀ ਇਹ ਆਪਾਂ 20-50 ਹਜ਼ਾਰ ਵਾਲੀ ਗੱਲ ਕਰੀ ਹੈ ਵੀ ਇਹ ਤੁਸੀਂ ਮੰਨ ਲਓ ਵੀ ਕਿਸ ਹਿਸਾਬ ਤੇ ਕਰੀ ਹੈ ਵੀ 20-50 ਹਜ਼ਾਰ ਕੋਈ ਬੜੀ ਵੱਡੀ ਗੱਲ ਨਹੀਂ ਮੈਨੂੰ ਮਾੜਾ ਇਹਦੇ ਬਾਰੇ ਡਿਟੇਲ 'ਚ ਦੱਸੋ ਬਾਈ 20-50 ਹਜ਼ਾਰ ਵਾਲੀ ਗੱਲ ਇੱਦਾਂ ਕਿ ਦੇਖੋ ਗੱਲ ਤਾਂ ਕੁਛ ਵੀ ਨਹੀਂ ਹੁੰਦੀ ਕਹਿਣ 'ਚ ਆ ਜਾਂਦੇ ਵੀ 20-50 ਹਜ਼ਾਰ ਗੱਲ ਕਿੱਡੀ ਕੁ ਹੈ ਬਟ ਹੁਣ ਕੋਈ ਗਰੀਬ ਬੰਦਾ ਹੈਗਾ ਕੋਈ ਵੀ ਲਾ ਲਓ ਕਿਸਾਨ ਭਰਾ ਹੈਗਾ 2-4 ਕਿੱਲਿਆਂ ਵਾਲਾ ਉਹਦੇ ਲਈ ਗੱਲ ਬਹੁਤ ਵੱਡੀ ਹੁੰਦੀ ਹੈ 20-50 ਹਜ਼ਾਰ ਦੀ ਗੱਲ ਬਟ ਆਪਾਂ ਤਾਂ ਇੱਕ ਮਤਲਬ ਕਿ ਤੁਹਾਨੂੰ ਜਾਗਰੂਕ ਕਰਿਆ ਵੀ ਉਹ ਗਰੀਬ ਬੰਦਾ ਹੁਣ ਉਹਦੇ ਕੋਲ 20 ਹਜ਼ਾਰ ਰੁਪਇਆ ਕਿੱਥੋਂ ਇਕੱਠਾ ਹੋਊਗਾ ਕਹਿਣ ਦਾ ਭਾਵ ਇਹ ਹੈ ਵੀ ਆਪਾਂ ਕਿੰਨੇ ਮਰਜ਼ੀ ਪੈਸੇ ਤੋਂ ਸਟਾਰਟ ਕਰ ਸਕਦੇ ਹਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ 20 ਹਜ਼ਾਰ ਲਾਉਣਾ 50 ਹਜ਼ਾਰ ਲਾਉਣਾ ਗੱਲ ਕਹਿਣ ਨਾਲ ਕੁਛ ਨਹੀਂ ਹੁੰਦੀ ਸਮਝਣ ਵਾਲਾ ਬੰਦਾ ਸਮਝ ਜਾਂਦਾ ਵੀ ਕਿੱਥੋਂ ਆਪਾਂ ਨੂੰ ਹਿੰਟ ਦਿੱਤਾ ਕੋਈ ਜ਼ਰੂਰੀ ਨਹੀਂ ਹੈਗਾ ਇਹ ਵੀ ਆਪਾਂ ਜਾਂ 20 ਹਜ਼ਾਰ ਲਾਉਣਾ ਜਾਂ 50 ਹਜ਼ਾਰ ਲਾਉਣਾ ਬਟ ਹੁਣ ਤੁਹਾਡੀ ਗੱਲ ਆ ਗਈ ਬਾਈ ਜੀ ਤੁਸੀਂ ਕਿਹਾ ਵੀ 20-50 ਹਜ਼ਾਰ ਵਾਲੀ ਗੱਲ ਤੁਸੀਂ ਕਿਵੇਂ ਕਰਕੇ ਇੱਦਾਂ ਦੀ ਮੈਂ ਤਾਂ ਬਾਈ ਜੀ ਇੱਕ ਐਗਜ਼ਾਮਪਲ ਦਿੱਤੀ ਹੈ ਠੀਕ ਹੈ ਐਗਜ਼ਾਮਪਲ ਦੇਣ ਦਾ ਭਾਵ ਇਹ ਹੈ ਵੀ ਬੰਦਾ ਸਮਝ ਜਾਂਦਾ ਨਹੀਂ ਬਿਲਕੁਲ 20-20 ਹਜ਼ਾਰ ਅੱਜ ਦੇ ਦੌਰ 'ਚ ਬਾਈ ਜੀ ਜਿਹੜਾ ਗਰੀਬ ਬੰਦਾ ਉਹਨੂੰ 20 ਹਜ਼ਾਰ ਕੀ 5 ਰੁਪਏ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ ਦਿਨ 'ਚ ਜਿਹੜਾ ਬੰਦਾ ਦਿਹਾੜੀ ਕਰਦਾ ਬਿਲਕੁਲ ਜੀ ਜਿਹੜਾ ਬੰਦਾ ਦਿਹਾੜੀ ਕਰਦਾ ਉਹਦੇ ਲਈ ਤਾਂ ਬਹੁਤ ਵੱਡੀ ਗੱਲ ਹੈ ਇਹ 20 ਹਜ਼ਾਰ ਰੁਪਇਆ ਇਕੱਠਾ ਕਰਨਾ ਬਿਲਕੁਲ ਜੀ ਕਹਿਣ ਦਾ ਭਾਵ ਇਹ ਆਪਾਂ ਜ਼ਰੂਰੀ ਨਹੀਂ ਕੋਈ ਵੀ 20 ਲਾਉਣਾ ਜਾਂ 50 ਲਾਉਣਾ ਜਿੰਨੀ ਆਪਣੀ ਇੱਛਾ ਹੈ 50 ਬੱਚਿਆਂ ਤੋਂ ਸਟਾਰਟ ਕਰ ਲਓ 40 ਤੋਂ ਕਰ ਲਓ ਸਟਾਰਟਿੰਗ ਕਰੋ ਬਿਲਕੁਲ ਬਿਜ਼ਨਸ ਕਰੋ ਬਿਜ਼ਨਸ ਕਰਕੇ ਤੁਸੀਂ ਲਾਈਨ 'ਚ ਆਓ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਬਿਲਕੁਲ ਬਾਈ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਬਾਈ ਜਵਾਬ ਦਿੱਤਾ ਹੈ ਨਾ ਮੇਰੀ ਗੱਲ ਦਾ ਮੈਂ ਵੀ ਸੰਤੁਸ਼ਟ ਹੋ ਗਿਆ ਅਤੇ ਮੈਂ ਆਸ ਕਰਦਾ ਜਿਹੜੇ ਮੇਰੇ ਵੀਰ ਵੀਡੀਓ ਦੇਖ ਰਹੇ ਉਹ ਵੀ ਸੰਤੁਸ਼ਟ ਹੋਣਗੇ ਇੱਕ ਬਾਈ ਮੈਂ ਹੋਰ ਸੋਚਦਾ ਵੀ ਕਈ ਵਾਰ ਕਿਸੇ ਸਾਡੇ ਬਾਈ ਦੇ ਦਿਮਾਗ 'ਚ ਆਉਂਦਾ ਹੁੰਦਾ ਵੀ ਯਾਰ ਆਪਾਂ ਰਾਏ ਲੈ ਕੇ ਆਉਣੀ ਆ ਹੈ ਨਾ ਕੰਮ ਸੰਬੰਧੀ ਮੰਨ ਕੇ ਚਲੋ ਕਿਸੇ ਨੇ ਕੜਕਨਾਥ ਦਾ ਇਸ ਟਾਈਪ ਦਾ ਕੰਮ ਕਰਨਾ ਹੈ ਵੀ ਕਿਸੇ ਨੇ ਤੁਹਾਡੇ ਕੋਲ ਆ ਕੇ ਰਾਏ ਲੈਣੀ ਹੋਵੇ ਹੈ ਨਾ ਉਹਨੂੰ ਤੁਸੀਂ ਕਿਵੇਂ ਵੀ ਕਿਸ ਤਰੀਕੇ ਨਾਲ ਡੀਲ ਕਰੋਗੇ ਵਧੀਆ ਰਿਸਪੌਂਸ ਦਿਓਗੇ ਜੇ ਬਾਈ ਜੀ ਜਿੰਨੇ ਵੀ ਅੱਜ ਤੱਕ ਆਪਾਂ ਨੇ ਡੀਲਿੰਗ ਕਰੀ ਆ ਬੈਸਟ ਹੀ ਹੈ ਕੋਈ ਮਤਲਬ ਕਿ ਆਪਾਂ ਕਿਸੇ ਨੂੰ ਕੋਈ ਗਲਤ ਅਡਵਾਈਜ਼ ਨਹੀਂ ਦਿੰਦੇ ਕੋਈ ਠੱਗਾ ਚੋਰੀ ਵਾਲੀ ਗੱਲ ਨਹੀਂ ਕਰਦਾ ਇਹਦੇ ਨਾਲ ਜੋ ਆਪਣੇ ਮਨ 'ਚ ਜਾਂ ਦਿਲ 'ਚ ਹੈਗੀ ਹੈ ਆਪਾਂ ਅਗਲੇ ਸਾਹਮਣੇ ਉਹੀ ਚੀਜ਼ ਪੇਸ਼ ਕਰਦੇ ਹਾਂ ਰਿਐਲਿਟੀ 'ਚ ਆਪਾਂ ਨੂੰ ਇੱਦਾਂ ਨਹੀਂ ਹੁੰਦਾ ਕਿ ਯਾਰ ਆਪਣੇ ਕੋਲ ਬੰਦਾ ਯਾਰ ਹਾਈ ਲੈਵਲ ਦਾ ਆ ਗਿਆ ਜਾਂ ਗਰੀਬ ਬੰਦਾ ਆ ਗਿਆ ਯਾਰ ਵੀ ਇਹਨੂੰ ਆਪਾਂ ਲੁੱਟ ਸੁੱਟ ਕਰਕੇ ਵੀ ਹੁਣੀ ਕਹਿੰਦੇ ਸਾਨੂੰ ਪੈਸੇ ਦੇ ਜਾ ਉਹ ਗੱਲ ਨਹੀਂ ਜਿਹੜੀ ਆਪਣੇ ਮਨ 'ਚ ਗੱਲ ਹੈਗੀ ਅੱਛਾ ਆਪਾਂ ਉਹੀ ਹਿਸਾਬ ਨਾਲ ਗੱਲ ਕਰਦੇ ਹਾਂ ਬੰਦੇ ਨੂੰ ਐਂ ਨਹੀਂ ਕਹਿੰਦੇ ਵੀ ਯਾਰ ਤੂੰ ਸਾਥੋਂ ਹੁਣੀ ਲੈ ਜਾ ਚੀਜ਼ ਨਹੀਂ ਬਿਲਕੁਲ ਬਾਈ ਹਾਂ ਸੋ ਮੈਨੂੰ ਐਂ ਸੀਗਾ ਵੀ ਹੋ ਸਕਦਾ ਵੀ ਕਈ ਵਾਰ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਨਾ ਬਾਜ਼ਾਰਾਂ ਦੇ ਵਿੱਚ ਬੜੇ ਬੜੇ ਹੋਲਸੇਲਰ ਬੈਠੇ ਨੇ ਉਹ ਗੱਲ ਹੀ ਨਹੀਂ ਕਰਦੇ ਹੈਗੇ ਇਹ ਨਾਲ ਹਨਾ ਬਾਈ ਜੀ ਹੋਲਸੇਲਰ ਐਂ ਸੁਣ ਲਓ ਹੁਣ ਵੱਡੇ ਹੈਗੇ ਨੇ ਫਾਰਮਰ ਉਹਨਾਂ ਦਾ ਫਸਟ ਪੁਆਇੰਟ ਹੁੰਦਾ ਹਾਂਜੀ ਕੀ ਰਿਸ਼ਤੇ ਆਏ ਹੋ ਹਾਂਜੀ 20 ਹਜ਼ਾਰ ਰੁਪਏ ਪੇਮੈਂਟ ਜਮ੍ਹਾਂ ਕਰਾ ਦਿਓ ਬੱਚਾ ਲੈ ਜਿਓ ਬਾਕੀ ਦੇਖ ਰਹੇ ਹੋ ਸਾਡੀ ਬਟ ਦੇਖ ਸੋ ਬਾਈ ਜਿਵੇਂ ਤੁਸੀਂ ਦੱਸਿਆ ਹਨਾ ਵੀ ਆਪਾਂ ਆਮ ਮੱਧ ਵਰਗੀ ਪਰਿਵਾਰਾਂ ਦੇ ਵਿੱਚ ਉੱਠੇ ਹੋਏ ਬੰਦੇ ਆਗੇ ਹਾਂਜੀ ਤੇ ਮੈਨੂੰ ਥੋੜਾ ਜਿਹਾ ਤੁਹਾਡੀ ਐਜੂਕੇਸ਼ਨ ਬਾਰੇ ਇਹ ਚਾਨਣਾ ਪਾਓ ਤੇ ਵੀ ਕਿਸ ਤਰ੍ਹਾਂ ਆਹ ਤੁਸੀਂ ਕੰਮ ਦੇ ਵਿੱਚ ਆਏ ਉਦੋਂ ਪਹਿਲਾਂ ਤੁਹਾਡੀ ਕੀ ਪੜ੍ਹਾਈ ਸੀ ਇਹ ਕੰਮ 'ਚ ਆਏ ਵੀ ਜਦੋਂ ਕੰਮ ਸ਼ੁਰੂ ਕਰਿਆ ਫਿਰ ਜਿਵੇਂ ਆਮ ਆਪਣੇ ਪਿੰਡਾਂ 'ਚ ਹੁੰਦਾ ਕਈ ਵਾਰ ਕੋਈ ਟੀਚਰ ਕੋਈ ਹੋਰ ਵੀ ਹਨਾ ਸੋ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਤੁਹਾਡਾ ਲਾਈਫ ਦਾ ਵੀ ਕਿੱਦਾਂ ਇੱਧਰ ਆਏ ਹਾਂਜੀ ਬਾਈ ਜੀ ਤੁਸੀਂ ਬਹੁਤ ਵਧੀਆ ਕੁਐਸਚਨ ਕਰਿਆ ਇਹ ਬਾਈ ਜੀ ਲਾਈਫ 'ਚ ਤਾਂ ਜਿਵੇਂ ਬਹੁਤ ਜ਼ਿਆਦਾ ਆਏ ਨੇ ਬਹੁਤ ਦਿੱਕਤ ਪਰੇਸ਼ਾਨੀਆਂ ਆਈਆਂ ਨੇ ਸਟਾਰਟਿੰਗ ਮੇਰੀ ਇੰਜੀਨੀਅਰਿੰਗ ਲਾਈਨ ਸੀ ਬਾਈ ਜੀ ਠੀਕ ਹੈ ਇੰਜੀਨੀਅਰਿੰਗ ਲਾਈਨ ਤੋਂ ਤੁਹਾਨੂੰ ਪਤਾ ਹੀ ਆ ਹੁਣ ਘਰੋਂ ਇਕਲੌਤਾ ਹੀ ਸੀ ਮੈਂ ਠੀਕ ਹੈ ਜੀ ਮੈਂ ਅਤੇ ਮੇਰਾ ਫਰੈਂਡ ਮਤਲਬ ਕਿ ਆਪਣੇ ਗੁਆਂਢ 'ਚ ਹੀ ਸੀ ਲੜਕਾ ਅਸੀਂ ਬਾਹਰ ਜਾਣ ਦਾ ਪਲਾਨ ਬਣਾ ਲਿਆ ਸੀ ਬਾਈ ਜੀ ਠੀਕ ਹੈ ਬਾਈ ਮਤਲਬ ਕਿ ਮਾਂ ਪਿਓ ਕਹਿੰਦੇ ਵੀ ਤੈਂ ਬਾਹਰ ਨਹੀਂ ਜਾਣਾ ਇਕਲੌਤਾ ਹੀ ਆ ਵੀ ਅਸੀਂ ਤੈਨੂੰ ਬਾਹਰ ਨਹੀਂ ਤੋਰ ਸਕਦੇ ਠੀਕ ਹੈ ਘਰੋਂ ਜਦੋਂ ਜਦਾਈ ਬਹੁਤ ਹੋਇਆ ਵੀ ਮੈਂ ਰੋਇਆ ਕਰਿਆ ਵੀ ਹਾਂ ਕਰਕੇ ਉਹ ਅੱਜ ਜਾ ਰਿਹਾ ਵੀ ਮੈਂ ਇੱਥੇ ਆਇਆ
ਉਹਦੇ ਕੋਲ ਗਏ ਮਿਲੇ ਕਰੇ ਮਨ 'ਚ ਰਹਿ ਬਣੀ ਚੱਲ ਕੋਈ ਗੱਲ ਨਹੀਂ ਯਾਰ ਨਹੀਂ ਚੱਲੂਗਾ ਸਾਲ 6 ਮਹੀਨੇ ਬੈਠਾਂਗੇ ਤਾਂ ਹੈਗੇ ਲੋਕਾਂ ਨਾਲ ਜਾਣ ਪਹਿਚਾਣ ਹੋਊਗੀ ਬੋਲਣ ਚੱਲਣ ਦੀ ਨੌਲੇਜ ਆਊਗੀ ਕਿਸੇ ਤੋਂ ਕੁਛ ਸਿੱਖਾਂਗੀ ਆਪਾਂ ਇਹ ਸੋਚ ਕੇ ਸਟਾਰਟ ਕਰਿਆ ਬਟ ਹੁਣ ਸਾਨੂੰ ਪਿੰਡਾਂ 'ਚ ਪਤਾ ਹੀ ਹੈ ਪਿੰਡਾਂ 'ਚ ਟੋਰਚਰ ਅੱਜ ਕੱਲ੍ਹ ਯਾਰ ਦੋਸਤੀ ਬਈ ਬਹੁਤ ਕਰਦੇ ਆ ਠੀਕ ਹੈ ਬਿਜ਼ਨਸ 'ਤੇ ਕੋਈ ਵੀ ਕਿਸੇ 'ਤੇ ਰਾਜ਼ੀ ਨਹੀਂ ਹੁੰਦਾ ਬਿਲਕੁਲ ਬਾਈ ਬਿਲਕੁਲ ਠੀਕ ਹੈ ਨਾ ਬਾਈ ਜੀ ਟੀਚਰਾਂ ਵੀ ਕਰਦੇ ਹੁਣ ਬਾਈ ਤੂੰ ਮੁਰਗਿਆਂ ਵਾਲਾ ਤੂੰ ਆਹ ਕੰਮ ਕਰਦਾ ਤੂੰ ਫਲਾਨਾ ਯਾਰ ਪੰਡਤਾ ਤੂੰ ਆਹ ਕੰਮ ਕਰਦਾ ਬਾਈ ਆਪਣਾ ਬਿਜ਼ਨਸ ਹੈ ਯਾਰ ਉਹ ਅਸਲ 'ਚ ਬਾਈ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਬੰਦੇ ਆਪਣੇ ਤੋਂ ਜੈਲਸੀ ਕਰਦੇ ਹੁੰਦੇ ਆ ਬਸ ਉਹ ਕਿਵੇਂ ਵੀ ਲਾ ਲਓ ਜੈਲਸੀ ਲਾ ਲਓ ਕੁਛ ਵੀ ਲਾ ਲਓ ਪਿੰਡਾਂ 'ਚ ਹੁੰਦਾ ਬਾਈ ਇਹ ਰਿਵਾਜ਼ ਤੂੰ ਬਾਈ ਮੁਰਗੇ ਵੇਚਣ ਲੱਗ ਗਿਆ ਤੂੰ ਆਹ ਕੰਮ ਕਰਨ ਲੱਗ ਗਿਆ ਹੁਣ ਬਾਈ ਜਿਹੜੀ ਰੀਅਲ ਹੈ ਅੱਜ ਤੱਕ ਮੈਨੂੰ 2 ਸਾਲ ਹੋ ਗਏ ਠੀਕ ਹੈ ਆਹ ਲਾਈਨ 'ਚ ਪਏ ਨੂੰ ਮੈਂ ਇੱਥੇ ਇੱਕ ਬੰਦਾ ਨਹੀਂ ਰੱਖਿਆ ਠੀਕ ਹੈ ਖੁਦ ਸਾਰਾ ਕੰਮ ਆਪ ਹੀ ਕਰਦੇ ਸਾਰਾ ਬਾਈ ਰੀਅਲ ਆਪ ਹੀ ਕਰਦਾ ਮੈਂ ਮੇਰੀ ਇੰਜੀਨੀਅਰਿੰਗ ਲਾਈਨ ਸੀਗੀ ਬਹੁਤ ਵਧੀਆ ਉਹ ਛੱਡ ਕੇ ਮੈਂ ਆਹ ਲਾਈਨ 'ਚ ਪਿਆ ਕੰਮ ਮੈਂ ਸਾਰਾ ਖੁਦ ਆਪ ਕਰਦਾ ਉਹਨਾਂ ਦੀ ਸਾਫ਼ ਸਫਾਈਆਂ ਕਰਨਾ ਪਾਣੀ ਰੱਖਣਾ ਫੀਡ ਪਾਉਣੀ ਸਾਰੀ ਦੇਖ ਰੇਖ ਕਰਨੀ ਟ੍ਰੀਟਮੈਂਟ ਦੇਣਾ ਸਾਰਾ ਮੈਂ ਖੁਦ ਆਪ ਕਰਦਾ ਸਪੈਸ਼ਲ ਉਹਨਾਂ ਲਈ ਟਾਈਮ ਕੱਢੀਦਾ ਅੱਛਾ ਇੱਥੇ ਦਫ਼ਤਰ 'ਚ ਵੀ ਬੈਠਦੇ ਹੋ ਬਈ ਹਾਂ ਦਫ਼ਤਰ 'ਚ ਬੈਠ ਕੇ ਕਸਟਮਰ ਵੀ ਅਟੈਂਡ ਕਰੀਦਾ ਠੀਕ ਹੈ ਹਾਂਜੀ ਸਪੈਸ਼ਲ ਬਕਾਇਦਾ ਉਹਨਾਂ ਲਈ ਟਾਈਮ ਵੀ ਕੱਢੀਦਾ ਟਾਈਮ ਵੀ ਕੱਢੀਦਾ ਅਤੇ ਇੱਕ ਮੈਨੂੰ ਚਲੋ ਹੋਰ ਗੱਲ ਦੱਸੋ ਜਿਵੇਂ ਮੰਨ ਕੇ ਚਲੋ ਵੀ ਦਫ਼ਤਰ 'ਚ ਬੈਠਾ ਬੰਦਾ ਹੈ ਨਾ ਜਿਵੇਂ ਹੁਣ ਤਾਂ ਤੁਸੀਂ ਤਿਆਰ ਹੋਏ ਬੈਠੇ ਹੋ ਹਾਂਜੀ ਵੀ ਉਹਦੇ ਲਈ ਫਿਰ ਕੱਪੜੇ ਵਗੈਰਾ ਦਾ ਜਾਂ ਇਹੀ ਕੱਪੜੇ ਨਾਲ ਜਾਂ ਕਿਵੇਂ ਕਰਦੇ ਹੋ ਬਾਈ ਜੀ ਥੋੜ੍ਹਾ ਜਿਹਾ ਮਤਲਬ ਕਿ ਤੁਸੀਂ ਕਹੋਗੇ ਵੀ ਕਿਹੋ ਜਿਹੀ ਗੱਲ ਕਰਦੇ ਥੋੜ੍ਹਾ ਜਿਹਾ ਮਤਲਬ ਕਿ ਕਸਟਮਰ ਨੂੰ ਸਟੈਂਡਰਡ ਵੀ ਦੇਣਾ ਪੈਂਦਾ ਹੈ ਹੁਣ ਬਟ ਮੈਂ ਨੋਰਮਲ ਕੱਪੜਿਆਂ 'ਚ ਉੱਧਰ ਫਿਰਦਾ ਜਿਵੇਂ ਹੁਣ ਤੁਸੀਂ ਆਏ ਸੀਗੇ ਮੈਂ ਨੋਰਮਲ ਉੱਥੇ ਕੈਪਰੀ 'ਚ ਫਿਰਦਾ ਹੁੰਦਾ ਤੁਸੀਂ ਆ ਕੇ ਮੈਨੂੰ ਸਵਾਲ ਕਰਨਾ ਸੀ ਬਾਈ ਜੀ ਮਾਲਕ ਕਿੱਥੇ ਮਾਲਕ ਕਿੱਥੇ ਆ ਠੀਕ ਹੈ ਨਾ ਥੋੜ੍ਹੀ ਮਤਲਬ ਕਿ ਕੁਆਲਿਟੀ ਵੀ ਦੇਣੀ ਪੈਂਦੀ ਹੈ ਉਸ ਤਰ੍ਹਾਂ ਦੀ ਨਹੀਂ ਬਿਲਕੁਲ ਬਾਈ ਹਾਂ ਹੁਣ ਮਤਲਬ ਕਿ ਦੇਖੋ ਮੈਂ ਡਰੈਸ 'ਚ ਬੈਠਾ ਕੋਈ ਐ ਨਹੀਂ ਵੀ ਮੈਂ ਕੋਈ ਬ੍ਰਾਂਡ ਪਾਈ ਬੈਠਾ ਵੀ ਠੀਕ ਹੈ ਨੈਚੁਰਲ ਤੌਰ 'ਤੇ ਬੈਠੇ ਹਾਂ ਹੁਣ ਜਦੋਂ ਉਹਨਾਂ 'ਚ ਕੰਮ ਕਰਨਾ ਮੈਂ ਉਦੋਂ ਆਪਣੀ ਡਰੈਸ ਚੇਂਜ ਕਰਕੇ ਹੀ ਕਰਨਾ ਨਹੀਂ ਨਹੀਂ ਬਹੁਤ ਵਧੀਆ ਗੱਲ ਆ ਬਾਈ ਹੈ ਨਾ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਕਰ ਰਹੇ ਹੋ ਅਤੇ ਆਪਣੇ ਕੋਲ ਬੰਦੇ ਆਉਂਦੇ ਆ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਕਹਿੰਦੇ ਹਾਂ ਉਹ ਬੰਦਾ ਕਿਹੜਾ ਜਿਹੜਾ ਆਪਣੇ ਕੋਲ ਆਉਂਦਾ ਨਹੀਂ ਠੀਕ ਹੈ ਜੀ ਆਪਣੇ ਕੋਲ IPS ਸਰ ਆਉਂਦੇ ਨੇ ਚੰਡੀਗੜ੍ਹ ਤੋਂ ਰਿਟਾਇਰ ਨੇਗੇ ਠੀਕ ਹੈ ਉਹ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਉਹਨਾਂ ਨਾਲ ਵਧੀਆ ਲਿੰਕ ਬਣੇ ਹੋਏ ਆਪਣੇ ਮਤਲਬ ਕਿ ਹੋਰ ਵੀ ਕਈ ਤਰ੍ਹਾਂ ਦੇ ਲੀਡਰਸ਼ਿਪ ਦੇ ਬੰਦੇ ਲਾ ਲਓ ਕੋਈ ਵੀ ਲਾ ਲਓ ਆਪਣੇ ਨਾਲ ਬਹੁਤ ਜ਼ਿਆਦਾ ਮਿੱਠ ਅਤੇ ਪਿਆਰ ਨਾਲ ਗੱਲਬਾਤ ਕਰਕੇ ਬਹਿ ਕੇ ਜਾਂਦੇ ਆ ਸੁਝਾਅ ਦਿੰਦੇ ਆ ਅਤੇ ਆਪਣੇ ਤੋਂ ਲੈਂਦੇ ਵੀ ਆ ਬਿਜ਼ਨਸ ਪਲਾਨ ਬਾਰੇ ਰਹਿ ਲੈਂਦਾ ਕੋਈ ਕਿਸੇ ਬਾਰੇ ਲੈਂਦਾ ਬਟ ਆਪਾਂ ਤਾਂ ਦੇਖੋ ਐਡਵਾਈਸ ਦੇਣ ਵਾਲੇ ਬਾਈ ਜੀ ਨਹੀਂ ਬਿਲਕੁਲ ਜੀ ਉਹ ਹੁਣ ਅਗਲੀ 'ਤੇ ਡਿਪੈਂਡ ਹੈ ਵੀ ਉਹਦੇ ਕੀ ਜਚਦੀ ਹੈ ਕੀ ਜਚਦੀ ਹੈ ਬਿਲਕੁਲ ਕੀ ਉਹਦੇ ਮਨ 'ਚ ਹੈ ਕੀ ਆਪਣੇ ਤੋਂ ਲੈਣ ਆਇਆ ਸਹੀ ਗੱਲ ਹੈ ਬਟ ਪਤਾ ਕੀ ਗੱਲ ਹੁੰਦੀ ਹੈ ਬਾਈ ਜੀ ਆਉਂਦੇ ਤਾਂ ਦੇਖੋ ਬਹੁਤ ਨੇ ਬਟ ਕੁਛ ਬੰਦੇ ਵਿੱਚ ਸਵਾਦ ਲੈਣ ਵਾਲੀ ਆਉਂਦੇ ਨੇ ਠੀਕ ਹੈ ਠੀਕ ਹੈ ਨਾ ਆਪਾਂ ਐਂ ਨਹੀਂ ਕਹਿੰਦੇ ਵੀ ਆਪਾਂ ਰਹਿ ਨਹੀਂ ਦਿੰਦੇ ਕਿਸੇ ਨੂੰ ਰਹਿ ਆਓ ਬਾਈ ਆਪਾਂ ਸਾਰੀ ਬੰਦੇ ਅੱਗੇ ਦਿਲ ਦੀ ਫਰੋਲ ਦਿੰਦੇ ਹਾਂ ਵੀ ਬਾਈ ਇਹ 'ਚ ਆਹ ਕੁਛ ਹੈ ਤੈਨੂੰ ਇਹ 'ਚ ਆਹ ਫਾਇਦਾ ਲੱਗਣਾ ਠੀਕ ਹੈ ਜੀ ਹਾਂਜੀ ਬਾਈ ਆਪਣਾ ਆਹ ਕਰਦੋ ਉਹ ਕਰਦੋ ਬਟ ਰਹਿ ਲੈਤੀ ਕੋਈ ਗੱਲ ਨਹੀਂ ਬਾਈ 4 ਦਿਨ ਕੋਈ ਗੱਲ ਨਹੀਂ ਵੀਰੇ 4 ਦਿਨਾਂ ਨੂੰ ਕਰ ਲਈ ਇਹ ਵੀ ਇੱਛਾ ਹੈ ਬਟ ਮੈਂ ਤੈਨੂੰ ਮਹਾਂ ਆਪਾਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਸਾਡੇ ਕੋਲ ਹੁਣੀ ਚੀਜ਼ ਲੈ ਲਓ ਵਿੱਚ ਬੰਦੇ ਮਨ ਤੋੜਨ ਵਾਲੇ ਵੀ ਹੁੰਦੇ ਆ ਬਸ ਬਈ ਨੈਗੇਟਿਵਿਟੀ ਵਾਲੇ ਬੰਦੇ ਥੋੜ੍ਹੇ ਨਹੀਂ ਜ਼ਿਆਦਾ ਹੁੰਦੇ ਆ ਬਾਈ ਜ਼ਿਆਦਾ ਹੁੰਦੇ ਆ ਉਹ ਮਤਲਬ ਕਿ ਰਿਸਪੌਂਸ ਘੱਟ ਦਿੰਦੇ ਤੇ ਜਲਸੀ ਵੱਲ ਥੋੜ੍ਹਾ ਜਿਹਾ ਵੱਧ ਉਹ ਕਰਦੇ ਆ ਕਈ ਬੰਦੇ ਇੱਥੇ ਮਨ ਕਿ ਚਲੋ ਵੀ ਹੌਸਲਾ ਤੋੜਨ ਵੀ ਆਉਂਦੇ ਹੋਣਗੇ ਹਨਾ ਵੀ ਯਾਰ ਉਹ ਹਾਂਜੀ ਬਾਈ ਬਹੁਤ ਚਲੋ ਬਾਈ ਹਨਾ ਵੀ ਪਰਮਾਤਮਾ ਤੁਹਾਡੇ ਤੇ ਮਿਹਰ ਬਣਾਈ ਰੱਖੇ ਬਹੁਤ ਜਲਸੀ ਹੋਈ ਸਟਾਰਟ ਯਾਰ ਤੂੰ ਮੋਗਿਆਂ ਦਾ ਕੰਮ ਕਰ ਲਿਆ ਯਾਰ ਤੂੰ ਹੁਣ ਆਹ ਕੰਮ ਕਰੇਗਾ ਯਾਰ ਠੀਕ ਹੈ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ ਆਹ ਇਹਨਾਂ ਦਾ ਹੋ ਗਿਆ ਇੰਨੀ ਜ਼ਮੀਨ ਜਾਇਦਾਦ ਵਾਲਾ ਹੋ ਗਿਆ ਤੂੰ ਆਹ ਕੰਮ 'ਚ ਪਏਗਾ ਯਾਰ ਬਈ ਯਾਰ ਕੰਮ ਆ ਯਾਰ ਬਿਜ਼ਨਸ ਹੈ ਗੱਲ ਨਾ ਬਾਈ ਬਿਜ਼ਨਸ ਦੀ ਆ ਜਾਂਦੀ ਹੈ ਹੁਣ ਮੈਂ ਤੁਹਾਨੂੰ ਹੋਰ ਦੱਸਦਾ ਵੀ ਰਾਜਸਥਾਨ ਦੇ ਵਿੱਚ ਨਾ ਵੱਡੇ ਵੱਡੇ ਐਕਟਰਾਂ ਦੇ ਅਮਿਤਾਭ ਬੱਚਨ ਵਰਗਿਆਂ ਦੇ ਬੱਕਰਿਆਂ ਦੇ ਅਤੇ ਮੁਰਗਿਆਂ ਦੇ ਫਾਰਮ ਨੇ ਬਾਈ ਬਾਈ ਜੇ ਆਪਾਂ ਕਹੀਏ ਵੀ ਅਮਿਤਾਭ ਬੱਚਨ ਕੋਲ ਘੱਟਾ ਕਿਸੇ ਦਾ ਬਾਈ ਘੱਟਾ ਕਿਸੇ ਚੀਜ਼ ਦਾ ਨਹੀਂ ਹੁਣ ਜਿਹੜਾ ਧੋਨੀ ਹੈ ਇੰਡੀਆ ਟੀਮ ਦਾ ਕੈਪਟਨ ਹੈ ਮਤਲਬ ਕਿ ਉਹ ਇਹ ਚੀਜ਼ਾਂ 'ਤੇ ਸਰਚ ਕਰ ਰਿਹਾ ਉਹਨੇ ਵਾਰਡ ਪਾਇਆ ਹੋਇਆ 2,250 ਵਾਰਡ ਦਾ ਮਤਲਬ ਕਿ ਫਾਰਮਿੰਗ ਕਰ ਰਹੇ ਹੋ ਆਪਦੇ ਉਸ ਏਰੀਏ 'ਚ ਠੀਕ ਹੈ ਹਾਂਜੀ ਨਹੀਂ ਉਹੀ ਗੱਲ ਆ ਬਾਈ ਹੈ ਨਾ ਵੀ ਯੂਟਿਊਬ 'ਤੇ ਤੁਸੀਂ ਸਰਚ ਮਾਰ ਲਿਓ ਉਹ ਬਕਾਇਦਾ ਫਾਰਮਿੰਗ ਕਰ ਰਿਹਾ ਇਸ ਵਾਸਤੇ ਕੜਕਣ ਵਾਸਤੇ ਨਹੀਂ ਨਹੀਂ ਬਿਲਕੁਲ ਬਾਈ ਜਿਹੜਾ ਆਉਣ ਵਾਲਾ ਸਮਾਂ ਨਾ ਉਹ ਬ੍ਰਾਇਲਰ ਦੇ ਵਿੱਚੋਂ ਨਿਕਲ ਕੇ ਕੜਕਣ ਵਾਸਦਾ ਗਾ ਇੱਕ ਬਾਈ ਮਾੜਾ ਤੁਸੀਂ ਬ੍ਰਾਇਲਰ ਬਾਰੇ ਵੀ ਆਪਦੇ ਦੱਸੋ ਵੀ ਉਹਦੇ ਨਾਲੋਂ ਵੀ ਇਹ ਹੈਗਾ ਹੈ ਨਾ ਜਿਵੇਂ ਤੁਹਾਡਾ ਸਾਰਾ ਲਿਖਿਆ ਪਿਆ ਵੀ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦੇ ਦਿਓ ਵੀ ਜਿਵੇਂ ਗਰਮੀ ਹੈ ਜੇ ਕਿਸੇ ਨੇ ਜਿਵੇਂ ਅੱਜ ਕੱਲ੍ਹ ਗਰਮੀ ਜ਼ਿਆਦਾ ਰਹੀ ਹੈ ਗਰਮੀਆਂ ਦਾ ਕਹਿੰਦੇ ਵੀ ਆਪਣੇ ਭਰਾ ਕਹਿੰਦੇ ਬਾਈ ਯਾਰ ਗਰਮ ਹੁੰਦਾ ਜ਼ਿਆਦਾ ਅੰਡਾ ਇਹ ਗਰਮ ਨਹੀਂ ਹੁੰਦਾ ਲਾਭਕਾਰੀ ਹੈ ਅਤਿ ਲਾਭਕਾਰੀ ਹੈ ਠੀਕ ਹੈ ਇਹ ਤਾਂ ਆਪਾਂ ਡੈਮੋ ਦਿੱਤੀ ਹੋਈ ਹੈ ਡੈਮੋ ਥੋੜ੍ਹੀ ਤੁਸੀਂ ਜ਼ੂਮ ਕਰਕੇ ਮਤਲਬ ਕਿ ਡਿਟੇਲ ਆਪਣਾ ਵੀਰ ਪੜ੍ਹਨ ਵਾਲਾ ਹੁੰਦਾ ਹੈਗਾ ਉਹ ਪੜ੍ਹ ਸਕਦਾ ਗਰਮੀਆਂ 'ਚ ਕੋਈ ਸੈਕਸ ਪ੍ਰਤੀ ਲਾ ਲਓ ਕੁਛ ਵੀ ਲਾ ਲਓ ਉਹਦੇ ਲਈ ਸਾਰਿਆਂ ਨੂੰ ਬੈਸਟ ਹੈ ਉਹ ਦੇਖੋ ਉੱਧਰ ਮਤਲਬ ਉਹਦੇ ਲਿਖੇ ਹੋਏ ਨੇ ਗੁਣਾਂ ਦੀ ਭਰਪੂਰ
ਐਗ ਕਈ ਹੁੰਦੇ ਆ ਵੀ ਯਾਰ ਸ਼ੂਗਰ ਵਾਲਾ ਬੰਦਾ ਅੰਡਾ ਨਹੀਂ ਖਾ ਸਕਦਾ, ਬਟ ਉਹ ਬੰਦਾ ਵੀ ਇਹਦਾ ਐਗ ਖਾ ਸਕਦਾ। ਐਗ ਸ਼ੂਗਰ ਫ੍ਰੀ ਹੈ ਇਹਦਾ, ਐਗ 'ਚ ਵਿਟਾਮਿਨ ਆ ਏ ਤੋਂ ਲੱਗ ਕੇ ਜੜ ਤੱਕ, ਜਿਹੜੇ ਮਤਲਬ ਕਿ ਆਪਾਂ ਕਹਿ ਦਿੰਦੇ ਬਹੁਤ ਜ਼ਿਆਦਾ ਗੁਣਾਕਾਰੀ ਹੈ। ਜੇ ਤੁਸੀਂ ਆਮ ਐਗ ਖਾਂਦੇ ਹੋ, ਜੇ ਤੁਸੀਂ ਉਹ ਦੋ ਜਾਂ ਤਿੰਨ ਖਾਂਦੇ ਹੋ, ਇਹਦਾ ਇੱਕ ਐਗ ਖਾ ਲਓ ਦਿਨ 'ਚ ਇੱਕ ਖਾ ਲਓ। ਹਾਂਜੀ, ਅਤੇ ਜਿਹੜਾ ਆਪਣਾ ਮਤਲਬ ਕਿ ਮੇਨ ਜਿਹੜਾ ਪੁਆਇੰਟ ਆ ਕੜਕਨਾਥ, ਕੜਕਨਾਥ 'ਚ ਵੀ ਜੀ ਲੋਅ ਕੈਸਟਰੋਲ ਹੈ, ਲੋਅ ਫੈਟ ਹੈ, ਕੈਸਟਰੋਲ ਫ੍ਰੀ ਹੈ, ਸ਼ੂਗਰ ਫ੍ਰੀ ਹੈ, ਹਾਈਐਸਟ ਇਹਦੇ ਵਿੱਚ ਪ੍ਰੋਟੀਨ ਹੈ। ਹਾਂਜੀ, ਜਿਵੇਂ ਵੀ ਆਪਣੇ ਜਿਮ ਵਾਲੇ ਮੁੰਡੇ ਵਗੈਰਾ ਹਨਾ, ਜਿਵੇਂ ਆਹ ਬਾਈ ਹੋਣਾਂ ਨੇ ਫੋਟੋ ਲਾਈ ਵੀ ਹੈ, ਵੀ ਜਿਮ ਵਾਲੇ ਮੁੰਡੇ ਨੂੰ ਪ੍ਰੋਟੀਨ ਵੱਧ ਚਾਹੀਦਾ ਹੁੰਦਾ, ਉਹਦੇ ਵਾਸਤੇ ਬੈਸਟ ਹੈ ਜੀ, ਉਹ ਬੇਝਿਜਕ ਹੋ ਕੇ ਯੂਜ ਕਰ ਸਕਦੇ ਆ। ਸੋ ਮੈਂ ਸਾਡੇ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਵੀਡੀਓ ਦੇਖਣ ਲਈ ਜਿਨ੍ਹਾਂ ਨੇ ਆਪਣਾ ਸਮਾਂ ਕੱਢਿਆ, ਅਤੇ ਨਾਲ ਹੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਸਾਡਾ ਭਰਾ ਇਹਦੇ ਕੰਮ ਨੂੰ ਹਨਾ ਵੱਧ ਆਪਾਂ ਇਹਦੀ ਹੈਲਪ ਕਰ ਸਕੀਏ। ਅਤੇ ਹੋਰ ਵੀ ਜਿਸ ਵੀ ਕਿਸੇ ਵੀਰ ਨੇ ਕੰਮ ਸ਼ੁਰੂ ਕਰਨਾ ਹੋਵੇ, ਤਾਂ ਉਹ ਤੁਸੀਂ ਇਹ ਭੀਖੀ ਮਾਨਸਾ ਰੋਡ 'ਤੇ ਆ ਕੇ ਭੀਖੀ ਦੇ ਵਿੱਚ, ਅਤੇ ਜੇ ਤੁਸੀਂ ਮਾਨਸਾ ਵਾਲੇ ਪਾਸੇ ਆਓਗੇ ਤਾਂ ਕੋਟੜਾ ਟੱਪਣਸਾਰ ਨਾਲ ਹੀ ਹੈ ਕੋਟੜੇ ਦੇ ਵਿੱਚ, ਅਤੇ ਬਾਈ ਨੂੰ ਮਿਲ ਸਕਦੇ ਹੋ। ਕੋਈ ਵੀ ਇਹਨਾਂ ਤੋਂ ਰਾਏ ਲੈਣੀ ਹੈ, ਕਦੋਂ ਵੀ ਮਿਲੋ ਮੌਕੇ 'ਤੇ, ਸਾਰਿਆਂ ਨੂੰ ਜੀ ਆਇਆਂ ਨੂੰ ਦੱਸਿਆ, ਸੁਝਾਅ ਦਿੱਤੇ ਜਾਣਗੇ। ਸੋ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਵੇ, ਧੰਨਵਾਦ।